ਪਿਆਰੇ ਸਤਸੰਗ ਜੀਓ, ਸ਼ਹੀਦਾਂ ਦੇ ਸਰਤਾਜ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ 'ਤੇ ਕਵਿਤਾ ਮੈਂ ਅਰਜ਼ ਕਰਦਾ ਹਾਂ। ਲਾਹੌਰ ਵਿੱਚ ਲਾਲ ਕਿਲ੍ਹੇ ਦੇ ਅੰਦਰ ਸ਼ਹਾਦਤ ਦੇ ਰਹੇ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਸਾਰ ਦੇ ਤਪਦੇ ਹਿਰਦੇ ਨੂੰ ਠੰਡ ਪਾਉਣ ਵਾਸਤੇ ਉਹਨਾਂ ਸ਼ਹਾਦਤ ਦਿੱਤੀ। ਅਤੇ ਜਦੋਂ ਮੀਆਂ ਮੀਰ ਜੀ ਨੂੰ ਪਤਾ ਲੱਗਾ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ 'ਤੇ ਇਹ ਅੱਤਿਆਚਾਰ ਹੋ ਰਹੇ ਹਨ, ਆਪ ਮੀਆਂ ਮੀਰ ਜੀ ਹਜ਼ੂਰ ਪਾਸ ਚੱਲ ਕੇ ਲਾਲ ਕਿਲ੍ਹੇ ਵਿੱਚ ਅੰਦਰ ਗਏ ਨੇ। ਤਾਂ ਹਜ਼ੂਰ ਨਾਲ ਨਿਗਾਹ ਨਾਲ ਨੇਤਰ ਨਾਲ ਨੇਤਰ ਮੇਲੇ ਜਿਸ ਵਕਤ, ਤਾਂ ਉਹ ਇਸ਼ਾਰਾ ਕੀਤਾ ਕਿ ਹਜ਼ੂਰ ਇਹ ਕੀ ਹੋ ਰਿਹਾ ਹੈ, ਕਿਸ ਤਰ੍ਹਾਂ ਦੀ ਇਹ ਅੱਤਿਆਚਾਰ ਕਿਸ ਤਰ੍ਹਾਂ ਦਾ ਕਰ ਰਹੇ ਹਨ ਜ਼ਾਲਮ ਸਰਕਾਰ, ਤੁਸੀਂ ਮੈਨੂੰ ਇਸ਼ਾਰਾ ਕਰੋ, ਮੈਂ ਲਾਹੌਰ ਅਤੇ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦੇਵਾਂ। ਦਤਾਰ ਪਾਤਸ਼ਾਹ ਉਸ ਸਤਿ ਕਰਤਾਰ ਕਹਿੰਦੇ ਹੋਏ, ਉਸ ਅਕਾਲ ਪੁਰਖ ਦਾ ਪਾਣਾ ਮੰਨਦੇ ਹੋਏ ਮੀਆਂ ਮੀਰ ਨੂੰ ਫਰਮਾਉਂਦੇ ਨੇ। ਮੈਂ ਇੱਕ ਸ਼ੇਰ ਰਾਹੀਂ ਬਿਆਨ ਕਰਨ ਲੱਗਾ ਹਾਂ। ਮੀਆਂ ਮੀਰ ਵਿਆਕਲ ਨਾ ਹੋ ਮੇਰੇ ਮਿੱਤਰ, ਕਦੀ ਜਿਸਮ ਦੁੱਖਾਂ ਚ ਘਿਰ ਜਾਇਆ ਕਰਦਾ। ਮੀਆਂ ਮੀਰ ਵਿਆਕਲ ਨਾ ਹੋ ਮੇਰੇ ਮਿੱਤਰ, ਕਦੀ ਜਿਸਮ ਦੁੱਖਾਂ ਚ ਘਿਰ ਜਾਇਆ ਕਰਦਾ। ਜਿਹਦਾ ਕਦਮ ਥਿੜਕੇ ਮੁਸੀਬਤ ਦੇ ਵੇਲੇ, ਉਹ ਸੋਨੇ ਦੀ ਨਜ਼ਰਾਂ ਚੋਂ ਗਿਰ ਜਾਇਆ ਕਰਦਾ। ਸਮਾਂ ਅਜ਼ਮਾਇਸ਼ ਦਾ ਥੋੜਾ ਜਿਹਾ ਹੁੰਦਾ, ਇਹ ਚੱਕਰ ਗਏ ਆਉਂਦਾ ਹੈ ਫਿਰ ਜਾਇਆ ਕਰਦਾ। ਉਹਦੇ ਪਿਆਰ ਦੇ ਗੀਤ ਗਾਉਂਦੀ ਹੈ ਦੁਨੀਆ, ਧਰਮ ਲਈ ਜੋ ਆਰੇ ਚ ਚਿਰ ਜਾਇਆ ਕਰਦਾ। ਮੀਨਾ ਜੇਠ ਦਾ ਸਿਖਰ ਦੁਪਹਿਰ ਉੱਤੋਂ, ਤੇ ਸੂਰਜ ਦੇ ਵਿਅੰਗ ਯਾਰ ਬਰਸਾ ਰਿਹਾ ਸੀ, ਧੁੱਪ ਨਾਲ ਧਰਤੀ ਲਾਲ ਸੁਰਖ ਹੋਈ, ਸੇਕ ਅੱਗ ਵਰਗਾ ਤੱਤਾ ਆ ਰਿਹਾ ਸੀ, ਉੱਬਲ ਰਿਹਾ ਸੀ ਰਾਵੀ ਦਾ ਨੀਰ ਨਿਰਮਲ, ਤੇ ਪਿੰਡਾਂ ਮੱਛੀਆਂ ਦਾ ਮੱਛੀ ਜਾ ਰਿਹਾ ਸੀ, ਤੜਪ ਰਿਹਾ ਸੀ ਸ਼ਹਿਰ ਲਾਹੌਰ ਸਾਰਾ, ਰੱਬ ਇਦਾਂ ਦਾ ਕਹਿਰ ਵਰਤਾ ਰਿਹਾ ਸੀ। ਚੰਦੂ ਚੰਦਰਾ ਕਿਲੇ ਦੇ ਵਿੱਚ ਵੇਖੋ, ਤੇ ਰੱਬੀ ਜੋਤ ਉੱਤੇ ਜ਼ੁਲਮ ਢਾ ਰਿਹਾ ਸੀ। ਧੰਨ ਧੰਨ ਸੱਚਾ ਸਾਹਿਬ ਗੁਰੂ ਅਰਜਨ, ਤੱਤੀ ਤਵੀ ਉੱਤੇ ਮੁਸਕਰਾ ਰਿਹਾ ਸੀ। ਗਰਮੀ ਨਾਲ ਦੁਨੀਆ ਤੜਪੀ ਜਾ ਰਹੀ ਸੀ, ਤੇ ਵਾਦੀ ਜਾ ਰਹੀ ਸੀ ਕੜੀ ਕੜੀ ਗਰਮੀ, ਖੋੜਾਂ ਵਿੱਚ ਬੈਠੇ ਪੰਛੀ ਆਖਦੇ ਸਨ, ਤੌਬਾ ਬੜੀ ਗਰਮੀ, ਤੌਬਾ ਬੜੀ ਗਰਮੀ। ਇਹੋ ਜਿਹੀ ਜਵਾਲਾ ਮੁਖੀ ਵਰਗੀ, ਤੇ ਕਦੀ ਨਹੀਂ ਡਿੱਠੀ ਲੇਖਾਂ ਸੜੀ ਗਰਮੀ, ਗਰਮੀ ਚੜ ਗਈ ਸੀ ਮੀਆਂ ਮੀਰ ਨੂੰ ਵੀ, ਐ ਪਰ ਗੁਰਾਂ ਨੂੰ ਮੁਗਲ ਨਾ ਚੜੀ ਗਰਮੀ। ਅੱਗ ਤਵੀ ਹੇਠਾਂ ਜਿਉਂ ਜਿਉਂ ਮੱਚਦੀ ਸੀ, ਤਿਉਂ ਤਿਉਂ ਸ਼ਾਂਤੀ ਪੁੰਜ ਘਰ ਇਸ਼ਾਰਿਆ ਸੀ। ਅੱਗ ਡਾਉਣ ਵਾਲਾ ਭੁੱਬੀ ਰੋ ਰਿਹਾ ਸੀ, ਪਰਦਾ ਤਾਰ ਬੈਠਾ ਮੁਸਕਰਾ ਰਿਹਾ ਸੀ। ਇਸ਼ਕ ਕਦੋਂ ਤਕਲੀਫ ਵਿੱਚ ਡੋਲਦਾ ਏ, ਤੇ ਗਰਮੀ ਆਪਣੇ ਜ਼ੋਰ ਵਖਾ ਥੱਕੀ, ਖਾਦੇ ਦੇਗ ਨੇ ਬੜੇ ਉਬਾਲਿਆ ਪਰ ਆਖਰਕਾਰ ਉਹ ਜ਼ੋਰ ਅਜ਼ਮਾ ਥੱਕੀ। ਕਸਰ ਨਹੀਂ ਛੱਡੀ ਤੱਤੀ ਰੇਤ ਨੇ ਵੀ, ਤੇ ਛਾਲੇ ਜਿਸਮ ਉੱਤੇ ਉਹ ਵੀ ਪਾ ਥੱਕੀ, ਥੱਲੇ ਅੱਗ ਉੱਤੇ ਸੋਮਾ ਸ਼ਾਂਤੀ ਦਾ ਤੱਤੀ ਤਵੀ ਆਖਰ ਢੇਰੀ ਢਾ ਥੱਕੀ। ਅੱਤਿਆਚਾਰ ਦੀ ਨੰਗੀ ਤਸਵੀਰ ਤੱਕ ਕੇ, ਤੇ ਧਰਤੀ ਉੱਤੇ ਅਸਮਾਨ ਸ਼ਰਮਾ ਰਿਹਾ ਸੀ,
ਐ ਪਰ ਧਰਮ ਦੀ ਮੂਰਤੀ ਗੁਰੂ ਅਰਜਨ ਤੱਤੀ ਤਵੀ ਉੱਤੇ ਮੁਸਕਰਾ ਰਿਹਾ ਸੀ। ਸਤਸੰਗ ਜੀ ਕਾਬਲੇ ਗੌਰ ਸ਼ੇਰ ਹਨ। ਤੱਕ ਕੇ ਜ਼ੁਲਮ ਤੇ ਪਾਪ ਦੀ ਹੱਦ ਅੱਖੀ ਸ਼ਾਹੀ ਕਿਲੇ ਦੇ ਦਰੋ ਦੀਵਾਰ ਰੋਏ ਤਵੀ ਦੇਗ ਕੜਛਾ ਅੱਗ ਬੜੇ ਪਿੱਟੇ ਤੇ ਜਲਾਦ ਹੋ ਕੇ ਬੇਕਰਾਰ ਰੋਏ। ਇਹ ਜ਼ਮੀਨ ਰੋਈ ਇਹ ਅਸਮਾਨ ਰੋਇਆ ਸੂਰਜ ਅਤੇ ਗਰਮੀ ਬਾਰ ਬਾਰ ਰੋਏ। ਹੱਸਦੇ ਰਹੇ ਪੰਜ ਪੁੰਜ ਕੁਰਬਾਨੀਆਂ ਦੇ ਮੀਆਂ ਮੀਰ ਵਰਗੇ ਤਾਂ ਮਾਰ ਰੋਏ। ਚੁੱਪ ਸਬਰ ਦੀ ਜਬਰ ਦੀ ਅੱਤ ਡਿੱਠੀ ਤੇ ਸੀਨਾ ਅਰਸ਼ ਦਾ ਪਾਟਦਾ ਜਾ ਰਿਹਾ ਸੀ। ਕਿੰਨਾ ਹੌਸਲਾ ਸੀ ਸੱਚੇ ਪਾਤਸ਼ਾਹ ਦਾ ਜਿਹੜਾ ਤਵੀ ਉੱਤੇ ਮੁਸਕਰਾ ਰਿਹਾ ਸੀ। ਸਤਿ ਸ੍ਰੀ ਆਖਰੀ ਸ਼ੇਰ ਹੈ। ਚੰਦੂ ਕਿਹਾ ਵਿਗਾੜ ਕੇ ਨਾਲ ਮੇਰੇ ਬੁਰਾ ਹਾਲ ਹੋਇਆ ਆਖਿਰਕਾਰ ਤੇਰਾ। ਗੁਰਾ ਮੁਸਕਰਾ ਕੇ ਅੱਗੋਂ ਆਗ ਦਿੱਤਾ ਤੇ ਮਿੱਠਾ ਲੱਗਦਾ ਹੈ ਪਾਣਾ ਕਰਤਾਰ ਤੇਰਾ। ਚੰਦੂ ਕਿਹਾ ਲੂਨੂ ਤੇਰਾ ਸਾੜ ਸੁੱਟੂ ਤੇ ਗੁਰਾ ਆਖਿਆ ਹੋ ਉਪਕਾਰ ਤੇਰਾ। ਚੰਦੂ ਕਿਹਾ ਮੈਂ ਤੌਬਾ ਕਰਾ ਦਿਆਂਗਾ ਤੇ ਗੁਰਾ ਆਖਿਆ ਇਹ ਨਹੀਂ ਇਖਤਿਆਰ ਤੇਰਾ। ਸਾਬਰ ਕਿਸ ਤਰ੍ਹਾਂ ਕਰੇ ਬਿਆਨ ਕੋਈ ਤੇ ਨਕਸ਼ਾ ਜੋ ਉੱਥੇ ਨਜ਼ਰੀ ਆ ਰਿਹਾ ਸੀ। ਕੁਦਰਤ ਰੋ ਰਹੀ ਸੀ ਐ ਪਰ ਗੁਰੂ ਅਰਜਨ ਤੱਤੀ ਤਵੀ ਉੱਤੇ ਮੁਸਕਰਾ ਰਿਹਾ ਸੀ। ਤੱਤੀ ਤਵੀ ਉੱਤੇ ਮੁਸਕਰਾ ਰਿਹਾ ਸੀ।